शुक्रिया, आपको शौक भी दिखाते हैं इस साहब का। जी अस्सलाम वालेकुम भाई साहब। वालेकुम सब, क्या हाल है? ठीक ठाक है? शौक कैसा जा रहा है? शुक्र अल्हम्दुलिल्लाह, आज आपके मेहमान भी आ गए हैं, उस्ताद जी भी आ गए हैं। बिल्कुल जी, बहुत खुशी है उनसे मिलके जी। उन्होंने हमें शरफ बख्शा है कि वो हमारी छत के ऊपर आए हैं जी। ठीक है सर, ठीक है जी, बैठे हैं, आप शो करवाए उस्ताद जी को। और जनाब सब ठीक ठाक? ऐसे बैठ रहो? नहीं नहीं बैठो, तो बैठो और कुर्सी और आ जाओ। देखो वो तो आ जाओ। ये है जिहाज साहब की छत, ये परिंदे हैं, डेटा ऑन करो थोड़े का, डेटा को नहीं पैकेजिंग में। फॉलो कर दे ਜੀ, ਗਰਮੀਆਂ ਵਾਸਤੇ ਤਿਆਰ ਹੋ ਰਹੇ ਨੇ। ਹਾਂ ਜੀ, ਉਹ ਕੱਢਦਾ ਪਿਆ ਮਾਦੀਆਂ ਨੇ ਜੀ ਇਹ ਜਿਹੜੀਆਂ। ਸਾਰਾ ਜੇੜਦਾ ਜੀ, ਇਹ ਤਾਂ ਜੋੜੇ ਨੇ। ਹਾਂ ਜੀ, ਉਹ ਭੱਠੀਆਂ ਜੇ ਇਹ ਜਿਹੜੀਆਂ ਨੇ ਕੱਢ ਰਿਹਾ ਬਾਹਰ, ਅਤੇ ਬਾਹਰ ਪੱਠੇ ਵੀ ਕੱਢ ਬਾਹਰ, ਤਰ੍ਹਾਂ ਮੈਂ ਪੱਠਿਆਂ ਨੂੰ ਵੀ ਬਾਹਰ ਕੱਢ ਲਾ। ਬੱਚੇ ਪਏ ਨੇ ਸਾਰੇ ਜੀ, ਸਭ ਵੀ ਮੌਜੂਦ ਹੈ ਇੱਧਰ।
अच्छा तो वहाँ दे उसके वहाँ दे तो वहाँ मुझे जा के वहाँ जाना है ऐसा भी मुझे अगला है मैं तो कुछ ही जा अभी सब बताएं नहीं थोड़ा सा ये जनाब को पटे पटियां जगह जगह दस्ती कर दे जगह ऐ भी ਮੈਂ ਜਿਹੜੇ ਫੇਰ ਫੂਰ ਕੇ ਨਾ ਗੋ ਕੇ ਛੱਡੇ ਨੇ ਅਤੇ ਆਪਣੇ ਦਸਤੀ ਘਰ ਦੇ ਨਾਲ ਕਰਦੇ ਨੇ ਹਾਜੀ ਜਵੇਦ ਸਾਹਿਬ ਵੀ ਛਾਤਾ ਜੀ ਨਿਊਨ ਫਿਜ਼ੂਲਰ ਵਜ਼ੀਰਾਬਾਦ ਮੈਂ नदीम मुगल साहब के साथ मेहमान आए हैं जी उस्ताद जहांगीर साहब ये भी लाहौर से हैं जी लाहौर से तशरीफ लाए उस्ताद नदीम साहब राणा टोन से जी ये राणा टोन साहब शाहदरा से तशरीफ लाए हैं जी उस्ताद जी के दोस्त हैं मत मारे छत ये हैं जी उस्ताद नदीम मुगल साहब लाहौर से तशरीफ लाए हैं जी हज साहब की छत पे शो कर रहे हैं हज साहब के साथ ही मौजूद हैं जी उनका क्या नाम है जी हाजी नवाज साहब उस्ताद पपूटली वाले जी ये आसिफ साहब इंशाअल्लाह अपना नाम भी बताएं जी आपने तारिफ साहब का करवा दिया राणा उमर फरूक साहब माम दोस्त साहब साहब के साथ तशरीफ लाए हैं लाहौर से हाज साहब की छत के मुहाफ़िज़ हैं जी नाम दसो जी अपना शबाज साहब इधर सारा कमाल तो शबाज का ना जी बाद साहब इधर वेखो जरा सही तरह जरा अच्छा ਲਿਆ
उसको आपको शो करवा रहे हैं इस ज्वेलर वाले की छत पे। दोस्तों जी आपके सामने आज इन्होंने कोई इन्होंने जी बड़े अच्छे रिजल्ट ने जी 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 दिखा रहे थे मियां नज़ीर वाले उनके आगे उस्ताद शेख अख्तर साहब हैं शो कर रहे हैं आज नफीस आज जुवेद साहब की छत पे नफीस जूलर वाले की जी जी ठीक हो गया ये जी दोस्तों इसकी आँख आपके सामने और वाले मातमार वाले उनके उस्ताद हैं अशरफ साहब ये तस्वीर वाले हैं साजी ये जी दोस्त है इसकी पूरा व्यू लाल अखा ने पहले लिया मुकड़ा चलो हाँ भी आपको शॉप करवा रहे हैं मियां साहब हो रहा मियां जीर साहब को लिया वड्डा कबूतर जी इन्हों का प्यो तो एक टाइम दे भी पठियां पठे ना वे इको जोड़े मेन डा छड़े हुए
ਸ਼ਾਮਾਂ ਤੱਕ ਵਿਸਾਖ ਦੇ ਵਿੱਚ ਸਰਕਾਰ ਬਹਿਣੇ ਸ਼ੁਰੂ ਹੋ ਗਏ ਸ਼ਾਮਾਂ ਤੱਕ। ਇਹ ਵੀ ਉੱਡੇ ਆ, ਇਹ ਵੀ ਕਈ ਇਹਦੀਆਂ ਫੜਕਾਂ 7-7 ਵਜੇ ਦੀਆਂ ਨੇ। ਅਤੇ ਫਿਰ ਸਾਰੇ ਭੈਣ ਭਰਾ ਜਿਹੜੇ ਇਹਨਾਂ ਕੋਲ ਜੋੜੇ ਲਾਉਣੇ ਸ਼ੁਰੂ ਕਰ ਦਿੰਦੇ ਸੀ। ਬਹੁਤ ਅੱਛਾ ਸਾਡੇ ਸਾਰੇ ਕਬੂਤਰਾਂ ਦੇ ਵਿੱਚ ਇਹਨਾਂ ਦਾ ਪਾ ਰਿਹਾ ਇਸ ਕਬੂਤਰ ਇਸ ਕਬੂਤਰ ਦਾ ਪੁੱਤਰ ਇਹ ਵੀ ਸਾਜੀ ਉੱਡੇ ਆ। ਨਹੀਂ ਇਹ ਅੱਗੋਂ ਬਰੀਡ ਜੀ ਲੱਗ ਗਈ ਬਰੀਡ ਵੈਸੇ ਠੀਕ ਆ। ਇਹਦੇ ਚਾਚੇ ਜਿਹੜੇ ਸੀ ਉਹ ਸਾਰੇ ਪੁੱਤਿਆਂ ਉੱਡੇ ਆ ਜੀ। ਇਹਦਾ ਪਿਓ ਵੀ ਉੱਡੇ ਆ, ਇਹ ਅੱਗੋਂ ਫਿਰ ਸਾਰੇ ਬਰੀਡ ਜੀ ਲੱਗ ਗਏ। ਨਹੀਂ ਜੀ ਦੋਸਤੋ ਇਸ ਕੇ ਪਾਰ। ਹਾਂਜੀ ਉਸਤਾਦ ਜੀ ਕੈਸਾ ਜੀ? ਹਾਂਜੀ ਜੀ ਜੀ ਇਸਕੇ ਪੰਜੇ ਆਪਕੇ ਸ਼ੌਕ ਕੇ ਲੀਏ ਔਰ ਬਹੁਤ ਸਾਧੂ ਰਹਿ ਗਿਆ ਤੇਰਾ ਨੰਬਰ ਮਾਤੇ ਬਹੁਤ ਕਰਾਉ ਸ਼ੋਕ ਕਰਾਉ ਸ਼ੋਕ। ਇਹ ਕਿਹੜਾ ਸਾਜੀ ਡੈਡੀ ਕਬੂਤਰ ਹੈ ਇਹ ਸਾਜੀ ਸਭ ਗਾਲੀ ਜੀ ਹਾਂਜੀ ਸਾਜੀ ਬੰਗਾਲੀ ਹੈ ਉਹ 46 ਨੰਬਰ ਨਹੀਂ ਜਿਹੜੇ ਬੰਗਾਲੀ ਸੀ ਨਾ ਬੁਨਿਆਦੀ ਤੌਰ 'ਤੇ ਮੀਆਂ ਨਜ਼ੀਰ ਦੀ ਡੱਬ ਵਾਲੀ ਕਬੂਤਰੀ ਦੇ ਵਿੱਚ ਉਹਦੀ ਸਖੀ ਵਾਲਾ ਟੈਡੀ ਕਬੂਤਰ ਦੇ ਮਿਲਾਪ 'ਚ ਬਣਿਆ। ਹਾਂਜੀ ਹਾਂ ਕਿਉਂਕਿ ਅੱਗੋਂ ਫਿਰ ਟੈਡੀਆਂ ਦੇ ਕਰੀਬਦਾਰ ਕਰਦੇ ਜਾਓ ਤਾਂ ਟੈਡੀ ਬਣ ਜਾਣਗੇ, ਅਗਰ ਲਾਲ ਅੱਖਾਂ ਵਾਲੇ ਲਿਜਾਂਦੇ ਤਾਂ ਉੱਥੇ ਲਾਲ ਅੱਖਾਂ ਦੇ ਰੁੱਖ ਹੋ ਜਾਂਦੇ। ਲੇਕਿਨ ਉਹ ਮੀਆਂ ਨਜ਼ੀਰ ਦੀ ਡੱਬ ਵਾਲੀ ਕਬੂਤਰੀ ਦੇ ਵਿੱਚ ਉਹਦੀ ਸਖੀ ਦੇ ਟੈਡੀ ਕਬੂਤਰ ਨਾਲ ਮਿਲ ਕੇ ਬਣਿਆ। ਇਹ ਵਜ੍ਹਾ ਜੋ ਬਗਲ ਤੱਕ ਵੀ ਉਹਦੀ ਟੈਡੀ ਕਬੂਤਰ ਕੀ ਮਾਤਾ ਸਰ? ਜਿਹੜਾ ਪਹਿਲੇ ਵਹਾਇਆ ਉਹਦੀ ਮਾਤਾ? ਹਾਂ ਇਹ ਟੈਡੀ ਕਬੂਤਰ ਕੀ ਮਾਤਾ ਹੈ। ਠੀਕ ਹੋ ਗਿਆ ਕਲਾਸ ਜੋੜਾ ਹੈ। ਠੀਕ ਹੈ ਸਰ ਬੰਗਾਲੀ ਬੰਗਾਲੀ ਬਲੀਡ ਹੈ। ਉਸਤਾਦ ਮਨੀਰ ਨੇ ਇਹ ਦੁਬਈ ਸੇ ਪਰਚੇਸ ਕੀਏ ਥੇ, ਮਾਸ਼ਾਅੱਲਾ ਬਹੁਤ ਅੱਛਾ ਰਿਜ਼ਲਟ ਹੈ ਇਨਕਾ। ਇਨਕੀ ਆਂਖ ਹੈ, ਇਨਕਾ ਕੁੰਡਾ ਹੈ। ਨਲੀ ਕੇ ਕਬੂਤਰ ਹੈ, ਬਹੁਤ ਅੱਛਾ ਰਿਜ਼ਲਟ ਹੈ ਇਨਕਾ। ਇਹ ਦੁਬਈ ਮੇਂ ਵੀ ਬਹੁਤ ਅੱਛੇ ਉੜੇ ਹੈ। ਠੀਕ ਹੋ ਗਿਆ ਮਾਸ਼ਾਅੱਲਾ
हेलो हाँ जी छे बजे जनाब किन्ने बजे निकलना जी नहीं थोड़े तो ही है मैं सर चलो ठीक है ठीक है ठीक है मैं ठीक हो गया हाँ जी हाँ जी चलो ठीक है मैं कर दस देने मैं पुछ के मैं क्योंकि मैं चाहते हैं थले जाना फिर दस देना ठीक हो जी आई साहब ये कौन सा गोल्डन जी का गोल्डन कभी घर का पट्ठा सा बात है किधर का ही है ये उस्ताद शौक आ रहे हैं भाई साहब शौक करवा रहे हैं इनको दादी केड़ा जी है लो जी तस्वीर वाला जी यार कलो तो जा गोल्डन पट्टी जी नंबर वेख लिया जी केड़ा नंबर है ਜੀ ਆ ਕਿਹੜਾ ਫੜ ਕੇ ਆਂਦਾ ਜੀ 121 ਇਹ ਬੰਗਾਲੀ ਪਠਾ ਜੀ पसंद भी आ रहे ਜਿਹੜਾ ਕੋਈ ਮਾੜਾ ਤੇ ਦੱਸ ਦੇ ਦਿੰਦਾ ਸਾਨੂੰ ਮਾੜਾ ਬੈਲੈਂਸ ਵੀ ਮਸਤਰਾ ਬਿਹਤਰ ਹੋਊਗਾ ਐਵੇਂ ਮਾਫੀ ਬਗਾ ਦਾ ਤੁਹਾਡੀ ਮਾਫੀ ਦੀ ਆ 46 ਦੀ 3 ਸੁਣਦੇ ਜੀ ਇਹ ਨਾ ਉਹਦੀ ਪੁੱਤਰੀ ਪੁੱਤਰੀ ਹਾਂਜੀ ਇਹ ਜੇ ਤਿੰਨ ਭਰਾ ਨਾਲ ਬੁਲਾ ਗਏ ਨਾ ਉਹ ਭੈਣ ਨਾਲ ਦੇ ਜਾਂ ਲੁੰਡਾ ਤਾਂ ਗੋੜਦਾ ਸੀ ਨਾ ਉਹਦੀ ਉਹਦੀ ਭੈਣ ਨਾਲ ਮੈਂ ਜਦ ਤੇ ਲਿਆਂਦਾ ਸੀ ਨਾ 46 ਕਬੂਤਰ ਉਦੋਂ 5 ਬੱਚੇ ਲਿੱਤੇ ਸੀ
ਜੀ ਕੋਲ ਹੈਗੇ ਨੇ ਕੱਲ ਪਿਆ ਰਹਿਣ ਦੇ ਧਰ ਦੇ ਤੂੰ ਚਾਹ ਲਿਆ ਮੈਂ ਚਾਹ ਲਿਆ ਬੰਗਾਲੀ ਬਰੀਡ ਹੈ ਸਾਰੇ ਚੰਗਾ ਨਿਕਲਿਆ ਜ਼ਿਆਦਾ ਵੇਖੋ ਜੀ ਜ਼ਿਆਦਾ ਮਾਣ ਹੈ ਜੀ ਇਹਨਾਂ ਨੂੰ ਜ਼ਿਆਦਾ ਮੇਰੇ ਨਾਲ ਪਤਾ ਜੀ ਸਿੱਧੀ ਗੱਲ ਤਾਂ ਜੇ ਜ਼ਿਆਦਾ ਜਿਹੜਾ ਨਾ ਯਕੀਨ ਕਹੇ ਨੇ ਮੈਂ ਤਾਂ ਸਿਰਫ ਇਹਨਾਂ ਨੂੰ ਦਾਣਾ ਪਵਾਉਂਦੀ ਹਾਂ ਦਿਆ ਅਤੇ ਉਸ ਤੋਂ ਬਾਅਦ ਮੇਰਾ ਮੁੰਡਾ ਵੀ ਉੱਥੇ ਆਇਆ ਨਹੀਂ ਹਾਂ ਉਹ ਜਨਾਬ ਸ਼ਕੀਨ ਹੈ ਮਤਲਬ ਇਹਨਾਂ ਦੀ ਮੇਰੇ ਤੋਂ ਜ਼ਿਆਦਾ ਹਾਂ ਮੈਨੂੰ ਬਣਾਉਣਾ ਨਾ ਜੀ ਮਾਰਕ ਕਰੀ ਤੂੰ
अपने मतलब मर्जी का पट्ठा हुआ तो मैं इतना ही पवा देना पिछले टाइम ही आना ਬਹੁਤ ਅੱਛਾ ਉਹ ਵੀ ਕਬੂਤਰ ਤੁਹਾਡਾ ਬਹੁਤ ਹਾਂਜੀ ਅੱਜ ਜਿਹੜੇ ਦਵਾਲ ਸੰਸਾ ਤਕਰੀਬਨ ਕਿਹੜੇ ਸ਼ਾਮ ਇੱਧਰ ਆ ਬਾ ਤੁਸੀਂ ਬੈਠੋ ਨਾ ਨਹੀਂ ਆਈ ਸਾਹਿਬ ਕਾਸ਼ੀ ਨੂੰ ਫੋਨ ਕੀਤਾ ਜੀ ਆਈ ਸਾਹਿਬ ਕਾਸ਼ੀ ਨੂੰ ਕਾਲ ਕੀਤੀ ਹਾਂਜੀ ਆਹੋ ਕੀਤੀ ਆਸਿਫ ਸਾਹਿਬ ਹਾਜੀ ਸਾਹਿਬ ਕੇ ਸਾਹਿਬ ਜਾਦੇ ਹੈ ਆਏ ਹੀ ਤਸ਼ਰੀਫ ਰੱਖੇ ਆਪ ਵੀ लेट वाला केड़ा सी पिछले जेठ देखा जी तकरीबन पिछले जेठ पिंड छियाली नंबर जी घर दे पिछले साल बादियां जुड़ता रहा वे पांच साढ़े पांच सारिया परिवार इन बारी बैठे ਮਾਦੀ ਗਿਆ ਹਾਂ ਸਟੈਡੀ ਮਾਦੀ ਦਾ ਕਰਾਉਂਦਾ
ਪੱਠੀ ਵੀ 24 ਨੰਬਰਾਂ ਦੀ ਉੱਥੇ ਲਾਲ ਅੱਖ ਵਾਲਾ ਜਿਹੜਾ ਵਿੰਦ ਨਹੀਂ ਸੀ ਅੱਗੇ ਪੱਠਾ ਉਹਨਾਂ ਦੀ ਭੈਣ ਹੈ ਮਾਂ ਇਹਨਾਂ ਦੀ ਇਹਨਾਂ ਦਾ ਜਿਹੜੇ ਨਾ ਫੇਸਬੁੱਕ ਮੰਗਵਾਈ ਪਾਓ ਜਮਾਲ ਇਹਦੀ ਭੈਣ ਹੈ ਉਹਨਾਂ ਦੀ ਮਾਂ ਜਿਹੜੀ ਨਾ ਇਹਨਾਂ ਦੀ ਇਹਦੀ ਜਿਹੜਾ ਪੱਠੇ ਉੱਠ ਗਏ ਨੇ ਸਾਡੇ 6 ਵਜੇ ਇੱਧਰ ਉਹਦਾ ਸਾਈਜ਼ ਦਾ ਹੋ ਗਿਆ ਜਿਹੜੀ ਉਹਦੀ ਮਾਂ ਹੈ ਨਾ ਥੱਲੇ ਇਹਦੀ ਭੈਣ ਸਾਡੀ ਜ਼ਿਆਦਾ ਕੋਸ਼ਿਸ਼ ਹੁੰਦੀ ਜਿਹੜੇ ਘਰ ਦੇ ਬੱਚੇ ਨੇ ਜਿਹੜੇ ਵਿੱਚ ਮਤਲਬ ਕਈ ਰਾਤ ਰਹਿ ਗਏ ਮਤਲਬ ਕਮੈਂਟ ਕੋ ਕਰੇ ਤੇ ਜਵਾਬ ਨਹੀਂ ਸਾਰੇ ਵੇਖਣਾ ਲਈ ਜਿੰਨੇ ਬੱਚੇ ਨੇ ਸਾਰੇ ਤਕਰੀਬਨ ਕੋਈ ਜਾਂ ਸ਼ਾਮ ਜਾਂ ਰਾਤ ਰਹਿ ਗਿਆ ਲਾਏ ਵੀ ਨਹੀਂ ਬਹਿੰਦੇ ਰਾਤ ਨਹੀਂ ਆਉਂਦੀ ਫਿਰਦੇ ਰਹਿਣਗੇ ਸਾਹਮਣੇ ਆ ਕੇ ਨਿਕਲੇ ਰਹਿਣਗੇ ਖਲੋ ਰਹਿਣਗੇ ਖਲੋ ਰਹਿਣਗੇ ਕਈ ਬਹਿ ਜਾਂਦੇ ਨੇ ਸੱਤ ਸਵਾ ਸੱਤ ਬਨੇਰੇ ਦਸ ਬਾਰਾਂ ਦੇ ਗੱਗੜ ਕੱਢਦੀ ਤੇ ਮੈਂ ਗਿਆ ਤੇ ਗੱਪਾਂ ਗੱਲਾਂ ਪਤਾ ਸ਼ੁਰੂ ਹੋ ਗਈਆਂ ਕਹਿੰਦਾ ਅੱਜ ਸਾਹਿਬ ਤੁਹਾਡੇ ਜਦੋਂ ਪਤਾ ਲੱਗਦਾ ਨਾ ਬੱਚੇ ਜਿਹੜੇ ਨੇ ਚਾਰ ਹੋ ਗਏ ਨੇ ਤੇ ਸਾਹਮਣੇ ਆਏ ਨੇ ਇਹ ਤੇ ਉਹ ਆਉਂਦੇ ਨੇ ਹੁੰਦੇ ਇਹਨਾਂ ਦੇ ਗੋਡੀ 'ਚ ਬਰਾਬਰ 'ਚ ਪਾ ਮੈਂ ਇਹਨਾਂ ਦੇ ਗੋਡੀ 'ਚ ਬੈਠ ਮੈਂ ਯਾਰ ਗੱਲ ਤਾਂ ਸਹੀ ਤੁਹਾਡੇ ਜੀ ਬੜੇ
ਬੜੇ ਕਮਾਲ ਦੇ ਉੱਡਦੇ ਜੇ ਐਵੇਂ ਰਾਤ ਰਹਿ ਕੇ ਆਇਆ ਜੀ ਕਾਫੀ ਕਰਾਸ ਪਾਏ ਨੇ ਥੱਲੇ ਜੋੜੇ ਜਿਹੇ ਨਾ ਜਿਹੜੇ ਥੱਲੇ ਨੇ ਉਹ ਜ਼ਿਆਦਾ ਕਿਰਾਏ ਇੱਥੋਂ ਜਿਹੜੇ ਨੇ ਫਿਰ ਵੇਚੀਦੇ ਨੇ ਜਿਹੜੇ ਕੋਈ ਚੰਗੇ ਹੁੰਦੇ ਪਿਓਰ ਹੁੰਦੇ ਨੇ ਉਹਨਾਂ ਵਿੱਚੋਂ ਕੱਢੀ ਜਾਵੀਦਾ ਨਾ ਜੀ ਵਜ਼ੀਰਾਬਾਦ ਸ਼ਾਇਦ ਕਿਸੇ ਕੋਲ ਦੋ ਤਿੰਨ ਜੋੜੇ ਹੋਣ ਨਾ ਹਾਜ ਸਾਹਿਬ ਕੋਲ ਵੀ 30 ਤੋਂ ਉੱਪਰ ਜੋੜੇ ਅੱਜ ਤੋਂ 8-10 ਸਾਲ ਮੇਰੇ ਕੋਲ ਮੇਰਾ 100 ਦੇ ਗੇੜੇ ਜੋੜਾ ਹੋਣਾ ਜੀ ਅੱਜ ਵੀ 100 ਦੇ ਗੇੜੇ 'ਤੇ ਮੈਨੂੰ ਸ਼ੌਂਕ ਹੀ ਬੜਾ ਜੋੜਿਆਂ ਦਾ ਵਾਸਤਾ ਬਾਕੀ ਕਮਾਲ ਆ ਸਾਰੇ ਸਤਾਦ ਹੋਰਾਂ ਦੇ ਨੇ ਇਹਨਾਂ ਹੀ ਮਤਲਬ ਕਰਵਾਉਂਦੇ ਨਾ ਦੇਖੋ ਛੱਤ ਉਹਨੇ ਬਣਾਈ ਹੈ ਕਿੱਦੀ ਕਰਦੇ ਨੇ ਸਾਰੇ ਇਹਨਾਂ ਦੇ ਅੱਗੇ ਜੋੜੇ ਵੀ ਜਿੰਨਾ ਜਿੰਨਾ ਵਿੱਚ ਪਾਏ ਨੇ ਉਹ ਵੀ ਉੱਡਾ 46 ਨੰਬਰ ਵੀ ਇਹਨਾਂ ਦੀ ਭੈਣ ਦੇ ਅੱਗੋਂ ਪੁੱਤਰ ਆਪੀ ਵੀ ਉੱਡਦੇ ਨੇ ਅੱਗੇ ਇਹਨਾਂ ਦੇ ਬੱਚੇ ਵੀ ਉੱਡਦੇ ਮੈਂ ਉਹਨਾਂ ਨੂੰ ਦੱਸਦਾ ਮੈਂ ਕਿ ਜਿਹੜੇ ਇਹਨਾਂ ਦੇ ਅੱਗੋਂ ਪੱਠੇ ਪੱਠੀਆਂ ਨਾ ਉਹਨਾਂ ਦੇ ਹੋਰ ਜ਼ਿਆਦਾ ਅੱਛੇ ਰਿਜ਼ਲਟ ਆ ਅੱਗੋਂ ਫਿਰ ਇਹਨਾਂ ਦੀਆਂ ਬਲੇਡਾਂ ਸਾਰੀ ਛੱਤ ਦੀ ਖਿਲਾਫ ਕਰੀ ਉਦੋਂ ਬੱਚਾ ਲਿਆਂਦਾ ਸੀ ਤੇ ਬੱਚਾ ਹੀ ਕੱਪ ਦੇ ਵਿੱਚ ਡਾਇਆ ਤੇ ਜਿੱਤ ਕੇ ਪੈਂਦਾ ਬਾਜ਼ੀ ਨਹੀਂ ਜਿੱਤੀ ਆਪਣਾ ਉੱਡਿਆ ਨਹੀਂ ਜਵਾਬ ਹੈ ਤੇਰਾ ਜੀ ਦੋ ਭਰਾ ਬੱਚਾ ਕਲੀਆਂ ਦੇ ਬਾਜ਼ੀ ਚ ਉੱਡਦਾ ਰਿਹਾ ਇਹ ਬੱਚਾ ਉਹੀ ਸੀ ਹਾਂ ਜੀ ਬੱਚਾ ਉੱਤੋਂ ਆਇਆ ਵੇਖੋ ਮੇਰੇ ਕੋਲ ਬੜਾ ਕਬੂਤਰ ਆਉਂਦੇ ਜੀ ਫੜ ਫੜਾ ਦੇ ਲੇਕਿਨ ਮੈਂ ਨਾ ਸਾਰੇ ਤਕਰੀਬਨ ਟੋਲ ਸੜੀ ਦੇ ਨੇ ਉਧਰ ਨਾ ਵਾਂਗੇ ਤੇਰੀ ਰਹਿਣ ਦੇ ਡਾਕਲਾਂ ਦੇ ਸਾਜੀ ਆਇਆ ਰਹੀ ਸਕਦੇ ਟਕਰਾਈ ਦਾ ਇਹ ਵੀ ਸ਼ੌਕ ਆਪਣੇ ਮੇਰਾ ਹਾਲੇ ਮੈਂ ਕੋਈ 100 ਕੁ ਕਬੂਤਰ ਫੜਿਆ ਤੇ 100 ਦਾ 100 ਹੀ ਖਰੀਦੇ ਤਕਰੀਬਨ ਇੰਨਾ ਕੁ ਦੇ ਰਾਣਾ ਸਾਹਿਬ ਜਾਏ ਨਾ ਉਹ ਛੋਟਾ ਸੀ ਤੁਹਾਡਾ ਵੀ ਆਇਆ ਰਾਣਾ ਉਹ ਥੱਲੇ ਵੜ ਥੱਲੇ ਗੁੱਡੇ ਹੀ ਟੁਰ ਗਿਆ ਜੀ ਵਾਪਸ ਗਿਆ ਜਿਹੜੇ ਹਲਕੇ ਨਿਕਲਣ ਡਾਕੂ ਇਹ ਦੇਖਿਆ ਪਹਿਲਾਂ ਇਹ ਤਿੰਨ ਭਰਾ ਨੇ ਦੂਸਰਾ ਟੇਬਲ ਲਿਆ ਉਧਰ ਸਾਹਮਣੇ
ਇੱਥੇ ਦੇਖਿਆ ਪਹਿਲੇ ਵੀ ਤਿੰਨਾਂ ਭਰਾਵਾਂ ਤੋਂ ਅੱਗੋਂ ਫਿਰਨਾ ਇਹਨਾਂ ਦੀ ਤਕਰੀਬਨ ਹੁਣ ਹਰ ਮੁੰਡੇ ਦੇ ਵਿੱਚ ਇਹਨਾਂ ਦੀ ਜਿਹੜੀ ਨਾ ਬਲੀਡ ਪੈ ਗਈ ਡੈਡੀਆਂ ਦੇ ਨਾਲ ਬਹੁਤ ਸਾਲ ਵੈਸੇ ਹੋ ਗਏ ਨੇ ਉਹਨੂੰ ਇੱਧਰ ਹੋਇਆ ਮੇਰੇ ਇਹਨਾਂ ਨੂੰ ਸੌਂ ਕੇ ਰੱਖਿਆ ਇਹਨਾਂ ਨੂੰ ਸ਼ਾਮ ਨਹੀਂ ਕਰਿਆ ਦੇਰ ਬਾਅਦ ਤਾਂ ਨਦੀ ਮੁਗਲ ਸਾਹਿਬ ਉਸਤਾਦ ਮਨੀਰ ਮੁਗਲ ਸਾਹਿਬ ਨੇ ਸ਼ਗਿਰਦ ਕਰਨਾ ਜੀ ਥੋੜ੍ਹੀ ਦੇਰ ਬਾਅਦ ਤਕਰੀਬ ਮੇਂ ਜਾਤੇ ਹੈ ਜੀ ਦੁਬਾਰਾ ਆਨਲਾਈਨ ਆਤੇ ਹੈ ਤਬ ਤੱਕ ਕੇ ਲੀਏ ਅੱਲਾਹ ਹਾਫਿਜ਼।